हाँ जी असी इस टाइम पहुँच गए गुरद्वारा दमदमा साहब नगरासू विखे ते सारिया संगतां तुसी देख सकते हो। कुछ संगतां हेमकुंड साहब तो दर्शन करके आ चुकी ने, कई जा रही ने। साड़ी गड्डी असी समान उत्ते बन के तरपाल पा ली है ते हुण इस वास्ते चलण लई असी तैयार हाँ। तो आप हुण जावांगे जोशी मठ, तो चलो देखते हैं उत्थे चल के की माहौल है, आओ चलते हैं। हाँ जी असी रुके हैं हुण करन प्रयाग, सारे जने नूं थोड़ी थोड़ी भुख लग चुकी है। तो असी चार सवेरे देखा सानू आ दुकान वधिया लगी, रोड के उत्ते दुकान है बई बनाई जांदा, असी ऑर्डर दे दिता, सारे अंदर बैठे ने ऑर्डर का वेट कर रहे ने भी कदों आवे कदों खाइए ते कदों जाइए। बाकी देखते हैं भी स्वाद किहो जिहा बनाऊगा, ऑर्डर देता हुण फिर खा के अगे चलांगे। किस चीज़ का ऑर्डर दिता भी? मैं जी बर्गर और सोयाबीन कबाब। हां सोयाबीन कबाब। तुसी मैडम जी? बर्गर। तुसी दीदी? दही भल्ला भी। ठीक है जी। इधर काका काका खाना की पाउ से आपा दही भल्ला दही भल्ला हां दही भल्ला काका बोंदा से आपा काका दा बोंदा से आपा हां एक कोक हां ए लाऊ मोक फिर सुनाओ जोक असी हुण खा पी के अगे लई रवाना हो चुके हैं। तो सड़क के चार चपेरे हनेरा हो चुका है, इस करके घरां दे विच लगियां हुई लाइटां दिवाली दे विच जगन वाले दीवियां का एहसास करा रही ने। बहुत ही सोहना चार चपेरा लग रहा है। हुण जा रहे हैं असी अगे वल नूं। हाँ जी सत श्री अकाल सारिआं नूं। सवेर दे 7 बज चुके ने ते रात असीं बहुत लेट सुते ते हुण सारे बंदे तैयार हो रहे ने, दिखाउणा तुहानूं। हाँ देखो जी सोनिया मैडम बाल बार रही है, तैयार हो रही है। ते आमन की देखदीआं तूं? रात किन्ने बजे पहुंचे जी इत्थे? रात आपां पहुंचेंगे 9:30 बजे। हां हां जी फिर काफी नेरा हो गया, पहाड़ी एरिया है। सही गल है, आपां नूं वधिया सड़क दे किनारे आ देखो असीं रूम ले लिया सी ते ओह सामने गड्डी खड़ी है अपनी, आ दूजियां गड्डियां होर जिहड़े यात्री आए हुए ने उन्हां दी खड़ियां ने। ते आ देखो उपरली मंजिल ते आपां रूम मिलिया सीगा ते इत्थे असीं रात स्टे कीता। ते चलो हुण सारे तैयार होई जांदे आ, फिर इहदू बाद चलांगे जोशी मठ नूं। हाँ जोशी मठ चलांगे, उस तों बाद देखदे आ वी गोबिंद घाट पहुँच के हैलीकॉप्टर लैण दी सलाह हैगी, उत्थों फिर अज ही उत्थों रवाना हो जाएंगे अगे नूं जे मिल गया तां, ते नहीं फिर देखांगे अगे चल के की बनदा है। बने रहो नाल साडे, इधर साडा सारा समान पिया हैगा, तुहानूं रूम दिखा दिए अंदरों किहो जिहा सीगा। बस जिहड़े सड़क दे किनारे हुंदे ने ओह रूम इसे तरीके दे हुंदे ने, आ देख सकदे हो 6-7 बंदियां वास्ते इह इक्को ही रूम बहुत सीगा, क्यों जदों फिर इकट्ठी संगत आई हुंदी आ फिर इकट्ठे ही एक थाई स्टे करना चंगा हुंदा है। हाँ जी काका जी सत श्री अकाल जी, सत श्री अकाल जी, सत श्री अकाल। हाँ ते असी तैयार हो रहे हैं, बस बाकी ते सारे मेंबर तैयार हो गए, असी 2 जने रह गए। ठीक है तैयार होने हैं फिर मिलते हैं थोनू जोशी मठ, रवाना होवांगे जोशी मठ मिलांगे। ठीक है जी, ठीक है जी। लो जी सारी तैयारी होगी, होगी अमन तैयारी? हाँ जी हाँ होगी। चलो भाई चलिए भाई काके। हाँ भाई जमा तैयारी है, तैयारी है। चलो चलिए होगी। आ जाओ किरा, ओ लाइट लूट बंद कर दो कमरे दी, ओ बाथरूम दी भी, और चलो गीजर गुजर बंद है? गीजर बंद कर दो। बंद करता सी ओदा, मैं वैसे बंद करता सीगा। ठीक है चलो चंगा आ जाओ फिर। हाँ जी
ਆ ਬਾਈ ਨਾ ਹੋਟਲ ਦੇ ਥੱਲੇ ਚਾਹ ਬਣਾਉਂਦਾ ਯਾਰ, ਚਾਹ ਵੀ ਬਹੁਤ ਸਵਾਦ ਬਣਾਉਂਦਾ ਇਹ ਬੰਦਾ, ਤੇ ਜਦੋਂ ਵੀ ਤੁਸੀਂ ਕਿਤੇ ਚਮੋਲੀ ਰੁਕੋ ਤਾਂ ਇਹ ਬੰਦੇ ਕੋਲੇ ਚਾਹ ਜ਼ਰੂਰ ਪੀ ਕੇ ਜਾਇਓ। ਦੇਖੋ ਇਹਦਾ ਸੈਟਅਪ ਬਹੁਤ ਅੱਛੀ, ਤਵੀ ਤੋਂ ਮੈਂ ਤੁਹਾਰੇ ਪਾਸ ਆਇਆ ਹੂੰ ਦੁਬਾਰੇ। ਹਾਂ ਬਹੁਤ ਅੱਛੀ ਚਾਹ ਥੀ, ਇਹ ਛੋਟੀ ਜਿਹੀ ਦੁਕਾਨ ਹੈ ਤੇ ਬਸ ਉਹਦੇ ਵਿਚਾਰੇ ਟਾਈਮ ਪਾਸ ਕਰਦੇ ਨੇ ਤੇ ਬਹੁਤ ਚੰਗੀ ਚਾਹ ਬਣਾਉਂਦਾ, ਆਪਣੇ ਪੰਜਾਬ ਵਰਗੀ ਚਾਹ ਬਣਾਉਂਦਾ ਇਹ। ਠੀਕ ਹੈ ਹੁਣ ਚੱਲਦੇ ਆਪਾਂ ਅੱਗੇ। ਹਾਂਜੀ ਅਸੀਂ ਇਸ ਹੋਟਲ ਦੇ ਵਿੱਚ ਰੁਕੇ ਸੀਗੇ ਤੇ ਹੁਣ ਸਾਰਾ ਸਮਾਨ ਗੱਡੀ ਦੇ ਉੱਤੇ ਪੈਕ ਕਰ ਲਿਆ, ਬੰਨ ਲਿਆ। ਹੁਣ ਤੁਰਾਂਗੇ ਇੱਥੋਂ ਜੋਸ਼ੀ ਮੱਠ ਨੂੰ, ਜਿੱਧਰੋਂ ਗੱਡੀਆਂ ਜਾ ਰਹੀਆਂ ਇੱਧਰ ਨੂੰ ਜੋਸ਼ੀ ਮੱਠ, ਅਤੇ ਬੈਕ ਸਾਈਡ ਸਾਡੇ ਹੈਗਾ ਰਿਸ਼ੀਕੇਸ਼। ਜੋਸ਼ੀ ਮੱਠ ਹੈਗਾ ਇੱਥੋਂ 100 ਕਿਲੋਮੀਟਰ ਦੇ ਕਰੀਬ। ਚਲੋ ਸਾਰੀ ਤਿਆਰੀ ਹੋ ਗਈ ਅਤੇ ਬਸ ਅਸੀਂ ਹੁਣ ਤੁਰਾਂਗੇ, ਜਿਹੜਾ ਸਾਡਾ ਰਸਤਾ ਹੈ ਉਹਨੂੰ ਕਵਰ ਕਰਾਂਗੇ। ਠੀਕ ਹੈ ਮਿਲਦੇ ਹਾਂ ਹੁਣ ਆਪਾਂ ਜੋਸ਼ੀ ਮੱਠ, ਬਣੇ ਰਹੋ ਨਾਲ ਨਾਲ। ਹਾਂਜੀ ਕਾਕਾ ਜੀ ਨਜ਼ਾਰੇ ਆ ਰਹੇ ਨੇ ਬਾਈ, ਨਜ਼ਾਰਾ ਇੱਕ ਆ ਰਿਹਾ ਹੈ ਤੇ ਇੱਕ ਜਾ ਰਿਹਾ ਹੈ। ਠੀਕ ਹੈ ਬਾਈ, ਬਾਹਲਾ ਵਧੀਆ ਲੱਗ ਰਿਹਾ ਹੈਗਾ, ਨਜ਼ਾਰਾ ਆ ਗਿਆ ਜ਼ਿੰਦਗੀ ਦਾ। ਬਸ ਐਂ ਲੱਗਦਾ ਵੀ ਪਹਿਲਾਂ ਹੀ ਉਮਰ ਟਪਾ ਲਈ ਜ਼ਿੰਦਗੀ ਦਾ, ਹੁਣ ਦੇਖੀ ਆ ਬਾਈ। ਦੇਖੇ ਤੋਂ ਪਤਾ ਲੱਗਦਾ, ਬਾਹਰ ਅੰਦਰ ਜਾਏ ਤੋਂ ਪਤਾ ਲੱਗਦਾ, ਹੁਣ ਐਂ ਲੱਗਦਾ ਵੀ ਬਸ ਦੁਨੀਆ ਇੱਥੇ ਹੈ। ਹਾਂਜੀ ਇਹਦੀ ਉਮਰ ਖਾਸੀ ਹੈ। ਹਾਂ ਤੇ ਇੱਥੋਂ ਬਸ ਮੈਂ ਪਹਿਣਾ ਮਹੀਨਾ ਦੋ ਮਹੀਨੇ ਛੋਟਾ ਹੁਣ ਲਾਲਾ ਸਾਹਿਬ, ਮੈਂ ਵੀ ਲਵਪ੍ਰੀਤ ਛੋਟਾ ਹੈਗਾ, ਛੋਟਾ ਹੁਣ ਤੂੰ ਆਪ ਦੱਸ ਤੇਰੀ ਕਿੰਨੀ ਉਮਰ ਆ। ਚੱਲ ਫਿਰ ਹੁਣ ਅੱਜ ਤੈਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਉਣੇ ਆ। ਰਾਤ ਜਦੋਂ ਇੱਥੇ ਨੇਰਾ ਹੋ ਗਿਆ, ਕਾਕੇ ਵਰਗੇ ਡਰਨ ਲੱਗ ਗਏ, ਕਹਿੰਦੇ ਕਹਿੰਦੇ ਪਹਾੜ ਵਾਲੇ ਉੱਚੇ ਨੇ ਜੀ, ਵੱਡੇ ਵੱਡਿਆਂ ਦਾ ਮੂਤ ਚੜ ਜਾਂਦਾ, ਬੁਕਰੀ ਨੀ ਮਾਰਨੀ ਚਾਹੀਦੀ, ਇੱਥੇ ਨੀ ਚੜਦੀ, ਡਰ ਜ਼ਰੂਰ ਲੱਗਦਾ। ਪਰਮਾਤਮਾ ਪਹਾੜਾਂ ਜਿਹੜੀਆਂ ਸੜਕਾਂ ਹੁੰਦੀਆਂ, ਇੱਕ ਪਾਸੇ ਖਾਈ ਇੱਕ ਪਾਸੇ ਪਹਾੜ ਹੁੰਦਾ, ਇਹੀ ਪਹਾੜਾਂ ਦਾ ਨੇਚਰ ਹੈ, ਇਸੇ ਤਰੀਕੇ ਨਾਲ ਸੜਕਾਂ ਬੜੀਆਂ ਹੁੰਦੀਆਂ। ਦੱਸਣਾ ਜ਼ਰੂਰੀ ਸੀ ਨਾ ਪਹਿਲਾਂ, ਹੁਣ ਅੱਜ ਰਾਤ ਆਪਣਾ ਬਠਿੰਡਾ ਜਾਂ ਮਾਨਸਾ, ਇੱਥੇ ਤਾਂ ਆਈ ਹੁੰਦੀਆਂ ਦੁਕਾਨਾਂ, ਅਸੀਂ ਛੋਟੀਆਂ ਛੋਟੀਆਂ ਦੁਕਾਨਾਂ। ਹਾਂ ਠੀਕ ਹੈ ਜੀ, ਚੱਲਦੇ ਹਾਂ ਅਸੀਂ ਜੋਸ਼ੀ ਮੱਠ ਤੇ ਉੱਥੇ ਫਿਰ ਮਿਲਦੇ ਹਾਂ ਤੁਹਾਨੂੰ। ਬਾਈ ਇੱਕ ਹਰੇਕ ਨੂੰ ਵਧੀਆ ਡਰਾਈਵਰ ਲੈ ਕੇ ਆਉਣਾ ਚਾਹੀਦਾ, ਕਾਹਲ ਨੀ ਕਰਨੀ ਚਾਹੀਦੀ ਏਡੀ ਦੂਰ ਆਉਣ ਵਾਸਤੇ, ਬੰਦਾ ਵਧੀਆ ਹੋਵੇ ਟੌਪ ਸਾਡਾ ਡਰਾਈਵਰ ਬਾਈ ਪੂਰਾ ਵਧੀਆ। ਸਹੀ ਗੱਲ ਆ, ਸਹੀ ਗੱਲ ਆ, ਜੋ ਗੱਲ ਹੈਗੀ ਹੈਗੀ ਆ, ਬਹੁਤ ਵਧੀਆ। ਬਾਕੀ ਵੀ ਭਾਈਆਂ ਵਾਂਗੂ ਰਹਿੰਦਾ ਸਾਡੇ ਨਾਲ, ਕੋਈ ਜਿੱਥੇ ਅਸੀਂ ਕਹਿ ਦਿੰਦੇ ਹਾਂ ਉੱਥੇ ਰੋਕ ਲੈਂਦਾ ਬਾਈ, ਉਹਦਾ ਨਾ ਕਿਹਾ ਬਸ ਕੋਈ ਉਹ ਨੀ ਹੈਗਾ। ਬਾਕੀ ਵਾਹਿਗੁਰੂ ਦੀ ਕਿਰਪਾ ਕੀ ਹੱਸਦੇ ਖੇਡਦੇ ਜਾਈ ਜਾਂਦੇ, ਹੱਸਦੇ ਖੇਡਦੇ ਘਰੇ ਇਹ ਵਾਪਸ ਮੱਥਾ ਟੇਕ ਕੇ ਆ ਕੇ ਤੁਹਾਨੂੰ ਵਧੀਆ ਜੀ ਵੀਡੀਓ ਬਣਾ ਕੇ ਅਪਲੋਡ ਕਰਾਂਗੇ। ਠੀਕ ਨਵੇਂ ਪਾਰਟਸ ਦਾ, ਓਕੇ। ਚਮੋਲੀ ਤੋਂ ਥੋੜ੍ਹਾ ਹੀ ਦੂਰ 26ਵਾਂ ਲੰਗਰ ਲੱਗਾ ਬਠਿੰਡੇ ਵਾਲਿਆਂ ਦਾ ਇੱਥੇ, ਅਤੇ ਸਾਡੀ ਸਾਰੀ ਟੀਮ ਰੁਕ ਕੇ ਅਸੀਂ ਵੀ ਇੱਥੇ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਹੁਣ ਅੱਗੇ ਨੂੰ ਚਾਲੇ ਪਾਵਾਂਗੇ ਅਤੇ ਆਪਦਾ ਰਸਤਾ ਨਿਬੇੜਾਂਗੇ। ਇਹ ਆਹ ਦੇਖੋ, ਜਦੋਂ ਆਪਾਂ ਪੁਲ ਕ੍ਰੋਸ ਕਰਦੇ ਹਾਂ, ਕ੍ਰੋਸ ਕਰਨ ਸਾਰ ਹੀ ਇਹ ਬਠਿੰਡੇ ਵਾਲਿਆਂ ਦਾ ਲੰਗਰ ਲੱਗਿਆ ਹੋਇਆ। ਜਦੋਂ ਵੀ ਤੁਸੀਂ ਆਓ ਤਾਂ ਇੱਥੇ ਲੰਗਰ ਜ਼ਰੂਰ ਛੱਕ ਕੇ ਜਾਇਓ। ਕਾਕੇ ਕੀ ਕਹਿੰਦਾ ਜੀ ਬਾਈ? ਉਹ ਬਾਈ ਕਹਿੰਦਾ ਮੈਂ ਹਰਿਦੁਆਰ ਤੋਂ ਰੁਕ ਕੇ ਆਇਆ ਹੈਗਾ। ਦੇਖਦਾ ਯਾਰ ਕਿੰਨੀ ਸ਼ਰਧਾ ਹੈ ਨਾ ਬੰਦਿਆਂ 'ਚ, ਹੈਂ ਆਪਾਂ ਗੱਡੀ 'ਚ ਬੈਠੇ ਵੀ ਔਖੇ ਹੋ ਜਾਂਦੇ ਹਾਂ।
किसी किसी बंदे दे विच इन्नी शरदा हुंदी है वी देख लो वो सारा रास्ता पहाड़ों का पैदल यात्रा करके पूरा करू। क्या बात है यार, सलूट है बई तेरी शरदा नूं। शरदा होनी है तो यही जी हो गए फिर है। आ देख सकते हो तुसीं पिछे साडे लंगर ते सारियां संगतां लंगर छक रहियां ने। तुसीं भी जदों आओ तो इत्थे लंगर जरूर छक के जायो। बठिंडे वालां दा लंगर है, हेमकुंड के रस्ते उत्ते आउंदा है। इधर सड़क चल रही है, सारी गड्डियां जा रही ने। ठीक है, आपां भी चलते हैं। क्या हाल है भैया? ठीक हो? कहाँ से आए हो? बिहार से। बिहार से? हाँ। कितनी दूरी तय कर ली अभी तक? अभी 900 प्लस चल रहा होगा। हाँ, क्या नाम है तुम्हारा? आदर्श मिश्रा। ठीक है, ते कहाँ जा रहे हो? अभी जाऊंगा हेमकुंड साहब। ठीक है, वहाँ से बद्रीनाथ माना। ठीक है, और फिर रिटर्निंग में जाऊंगा तो गोपेश्वर होते हैं चौपता। ठीक है, और तुंगनाथ रुद्रनाथ। ठीक है, फिर अभी भैया ने बोला केदारनाथ शायद बंद हो रहा है। ठीक है, तो रेस्ट करूंगा। हाँ, और फिर वापस अपने घर जाऊंगा, पूरा दर्शन करते हुए हरिद्वार होते हुए। ठीक है, और फिर नेक्स्ट जर्नी स्टार्ट करूंगा रामेश्वरम कन्याकुमारी। ठीक है, नीचे बॉटम तक ऐसे ही पैदल चल चल के। हाँ, क्या बात है ਬਾਈ। ਇਹ ਸਾਨੂੰ ਬੰਦਾ ਮਿਲਿਆ ਸੀਗਾ, ਅਸੀਂ ਇੱਥੇ ਬਠਿੰਡੇ ਵਾਲਿਆਂ ਦੇ ਲੰਗਰ ਕੋਲੇ ਖੜ੍ਹੇ ਸੀਗੇ ਅਤੇ ਬਾਈ ਸਾਨੂੰ ਮਿਲਿਆ। ਤੁਸੀਂ ਦੇਖ ਲਓ ਬਾਈ ਦੀ ਕਿੱਡੀ ਵੱਡੀ ਸ਼ਰਧਾ ਹੈ ਨਾ, ਸਾਰਾ ਰਸਤਾ ਇਹ ਪੈਦਲ ਤੈਅ ਕਰੂਗਾ ਅਤੇ ਵਿਚਾਰਾ ਪਸੀਨੋ ਪਸੀਨੀ ਹੋਇਆ ਪਏਗਾ। ਅਤੇ ਸਾਨੂੰ ਇਹ ਮਿਲਿਆ, ਅਸੀਂ ਦੇਖਿਆ, ਅਸੀਂ ਆਖਿਆ ਵੀ ਚੱਲ ਇਹਦਾ ਅਸੀਂ ਵਿੱਚ ਇਹਨੂੰ ਕੈਪਚਰ ਕਰੀਏ। ਅਤੇ ਬਹੁਤ ਚੰਗਾ ਲੱਗਿਆ ਬਾਈ ਮਿਲ ਕੇ ਤੈਨੂੰ। ਥੈਂਕ ਯੂ। ठीक है, थैंक यू अपना कीमती समय देने के लिए। आपने भी। ठीक है, ठीक है, थैंक यू। हाँ, गढ़वाल स्काउट है ये। हाँ जी, असि पहुंच गए जोशी मठ। ते हुण असी जा रहे हैं गुरुद्वारा साहब जोशी मठ नूं। उत्थे 10 मिनट करांगे आराम, फिर उस तों बाद अगे नूं चाले पावांगे, अगे नूं यात्रा स्टार्ट करांगे। हाँ जी, असी हैगे इस टाइम गुरुद्वारा जोशी मठ। ये जोशी मठ ते गुरुद्वारा साहब दा अंदर दा व्यू तुसीं देख सकदे हो। चार छपेरे फुल बूटे लगे हुए ने, बहुत सोहना। इधर रूम बने हुए ने, इधर बाथरूम बने हुए ने, इधर भी रूम बने हुए ने। तुसी आओ, इत्थे तुहानू रूम भी अवेलेबल होगा। तो बहुत सोहनी जगह ते गुरुद्वारा साहब है। अगर तुहानू तुसीं गोविंद घाट नहीं रात में स्टे करनी तो तुसीं जोशी मठ भी स्टे कर सकते हो। ये जोशी मठ उतों 15 किलोमीटर दूर है। हाँ जी, ये है जोशी मठ गुरुद्वारा साहब। तो उधरों अंदरों लंगर की सेवा चल रही है, संगतां सेवा कर रही ने, प्रशादा ते दाल तैयार हो रही है। संगत ही इत्थे लंगर तैयार कर दिया ने। आप ही संगत सारिया इत्थे बरतौंदिया ने, ते आप ही संगत छक रही ने। बहुत साफ सफाई है सारे लंगर, बहुत ही वधिया तरीके नाल इत्थे लंगर तैयार किया जाता है। तुसीं देख सकदे हो। असी इत्थे आए सीगे मत्था टेकण वास्ते, ते बाबा जी कहिंदे वी तुसी थोड़ा टाइम इत्थे सेवा करो। चल, अमन वर्गे ते दीदी वर्गे सारे इत्थे फिर
रोटियां बनाने दे विच लग गए। चलो सारे फिर संगत प्रशादा पानी छकूगी क्योंकि थोड़ी जी फिर इतने चीज़ की घाट पै जाती है भी सेवा करने वाले बंदे थोड़े जे घट आते ने ते छकन वाली संगत ज़्यादा आ जाती है। इस करके फिर मैं कहना सबनों भी थोड़ा थोड़ा टाइम इतने सेवा हर एक बंदे नूं करनी चाहिए है ता जो किसी भी चीज़ की घाट ना पै सके। इस तो बाद हुण आपां चलांगे गुरद्वारा गोविंद घाट। चलते फिर गुरुद्वारा साहब गोविंद घाट। हाँ जी असी आ गए हूँ गुरद्वारा गोविंद घाट तो इतों लै रहे आप हूँ जहाज़ की टिकट अपना जहाज़ बुक करावे तो जहाज़ राही उपर जावे। ठीक है सारे जने पहुँच चुके हैं असी इत इन्हों का सारा सिस्टम है अंदर दफ्तर बनया हुआ तो ये आपका वजन वुजन चैक करे तो सारी फिर यह टिकट बनाते हैं उस बाद पहला वजन चेक करते हैं 80 किलो तो ज़्यादा वजन नहीं होना चाहिए बंदे का उस बंद लेके जाते हैं दूजे फिर ये अगर मान लो तुम सवारी ज़्यादा है तो वो ये डिवाइड कर लेंगे जिमें एक बंदा 60 किलो का है एक 85 किलो का तो वह फिर वो मिक्स करके बना दें वजन यही है भी जे 80 किलो तो वध भार है तो उत्ते जा नहीं सकता जाऊगा वह भी पर एक सवारी होर होनी चाहिए है अगर नहीं सवारी हैगी 75 रुपये किलो मगर एक्सट्रा लेंदे ने मैं इन्होंने कन्फर्म किया इतने तो बाकी चलो आओ देखते अंदर की बनता है लेने टिकट आप। ये खड़ा हैलीकॉप्टर तो इतों इतों उड़ान भरता है इतों उड़ के जाता है ये कांगरिया बस 2-3 मिनट का रूट है 2-3 मिनटों के चला जाता है बाकी देखते हैं आप हूँ की गलबात है चलांगे छेती। भाई मिल गई टिकट हाँ देख किन्ने सारे दवा दी है जहाज भी है केड़ा हेलीकॉप्टर किन्ने टाइम च पहुंच जाएंगे नजारा तो आजा जिंदगी क्या बात बन जू सही गल छोटे करके जहाज चढ़ गए जेडे भी भाई इतने हेमकुंड साहब आउणगे आ देखो दफ्तर आ गया इन्हां दा इथों आके टिकट खरीद सकते हो
ਤੇ ਬਸ 2-3 ਮਿੰਟਾਂ ਦਾ ਹੀ ਰਸਤਾ ਹੈ। ਉਸ ਤੋਂ ਬਾਅਦ ਫਿਰ ਬਸ ਜਿਹੜੀ 6 ਕਿਲੋਮੀਟਰ ਵਾਲੀ ਚੜ੍ਹਾਈ ਉਹ ਤੁਸੀਂ ਪੈਦਲ ਹੀ ਕਰਨੀ ਹੈ। ਉੱਥੇ ਕੋਈ ਜਹਾਜ਼ ਕੋਈ ਖੱਚਰ ਨਹੀਂ ਜਾਂਦਾ, ਕੋਈ ਵੀ ਉਹਦਾ ਬਾਲਾ 3000 ਰੁਪਏ ਕੋਈ ਬਾਲਾ ਨਹੀਂ ਹੈ ਨਾ, ਕੋਈ ਬਾਲਾ ਨਹੀਂ ਹੈਗਾ ਬਾਈ। ਚਲੋ ਆ ਜਾਓ ਹੁਣ ਆਪਾਂ ਗੁਰਦੁਆਰਾ ਗੋਬਿੰਦ ਘਾਟ ਦੇ ਵਿੱਚ ਜਾ ਕੇ ਦਰਸ਼ਨ ਕਰਦੇ ਹਾਂ ਤੇ ਨਾਲੇ ਉੱਥੇ ਸਮਾਨ ਸਮੂਨ ਗੱਡੀ ਘਰ 'ਚ ਜਮ੍ਹਾਂ ਕਰਾਉਣੇ ਆ। ਠੀਕ ਹੈ, ਓਕੇ ਚਲੋ ਜੀ। ਕੀ ਹਾਲ ਹੈ ਬਾਈ ਤੇਰਾ? ਵਧੀਆ ਜੀ, ਬਾਈ ਜੀ ਬਹੁਤ ਵਧੀਆ ਜੀ। ਠੀਕ ਹੈ ਬਾਈ, ਤੇ ਆਪਣੀ ਦੁਕਾਨ ਕਿੰਨੀ ਪੁਰਾਣੀ ਹੈ ਬਾਈ ਇੱਥੇ? ਆ ਬਾਈ ਜੀ ਆਪਣੀ ਦੁਕਾਨ ਜਿਹੜੀ ਸਾਡੇ ਫਾਦਰ ਸਾਹਿਬ ਨੂੰ 40 ਸਾਲ ਹੋ ਗਏ ਇੱਥੇ। ਠੀਕ ਹੈ, ਤੇ 40 ਸਾਲ ਪੁਰਾਣੀ ਦੁਕਾਨ ਆ। ਅੱਗੋਂ ਜਿੱਦਾਂ ਸਾਡੇ ਫਾਦਰ ਸਾਹਿਬ ਪਹਿਲਾਂ ਕਰਦੇ ਸੀ ਹੁਣ ਆਪਾਂ ਆਣ ਲੱਗ ਗਏ। ਠੀਕ ਹੈ, ਠੀਕ ਹੈ। ਹਾਂਜੀ, ਜਦੋਂ ਫਿਰ ਬਰਫ਼ ਪੈ ਜਾਂਦੀ ਹੈ ਉਦੋਂ ਫਿਰ ਬੰਦ ਹੋ ਜਾਂਦਾ ਸਾਰਾ ਹਨਾ ਇੱਥੇ? ਹਾਂਜੀ ਹਾਂਜੀ, ਫਿਰ ਜਿਹੜਾ ਉੱਪਰ ਗੁਰਦੁਆਰਾ ਹੇਮਕੁੰਡ ਸਾਹਿਬ ਉਹ ਬੰਦ ਹੋ ਜਾਂਦਾ ਹੈ। ਹਾਂਜੀ, ਉਹ ਸੰਗਤਾਂ ਲਈ ਬੰਦ ਹੋ ਜਾਂਦਾ ਹੈ। ਜਿਹੜਾ ਗੋਬਿੰਦਘਾਟ ਗੁਰਦੁਆਰਾ ਇਹ 12 ਮਹੀਨੇ ਖੁੱਲ੍ਹਾ ਰਹਿੰਦਾ ਹੈ। ਠੀਕ ਹੈ ਜੀ, ਠੀਕ ਹੈ। ਜਿਹੜੀ ਯਾਤਰਾ ਹੈ ਉਹ 4 ਮਹੀਨੇ ਦੇ ਲਈ ਹੀ ਸਿਰਫ ਖੁੱਲ੍ਹਦੀ ਹੈ। ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ? ਵਰਿੰਦਰ ਸਿੰਘ। ਵਰਿੰਦਰ ਸਿੰਘ ਬਾਈ, ਕੋਈ ਵੀ ਗੋਬਿੰਦਘਾਟ ਗੁਰਦੁਆਰਾ ਸਾਹਿਬ ਆਵੇ, ਜਦੋਂ ਹੇਮਕੁੰਡ ਸਾਹਿਬ ਆਪਾਂ ਜਾਂਦੇ ਹਾਂ ਪਹਿਲਾਂ ਸਟੇਅ ਕਰਦੇ ਹਾਂ ਗੋਬਿੰਦਘਾਟ, ਅਤੇ ਇੱਥੇ ਬਾਈ ਦੀ ATM ਦੇ ਨਾਲ ਹੀ ਇਹ ਬਾਈ ਦੀ ਦੁਕਾਨ ਹੈ, ਅਤੇ ਕੋਈ ਵੀ ਚੀਜ਼ ਲੈਣੀ ਹੈ ਤਾਂ ਇੱਥੋਂ ਲਿਆ ਕਰੋ। ਸਾਰਾ ਸਮਾਨ ਮਿਲਦਾ ਇੱਥੋਂ, ਜਿਵੇਂ ਬਰਸਾਤੀਆਂ, ਕੋਈ ਵੀ ਘਰ ਦੀ ਸਜਾਵਟ ਵਾਲਾ ਸਮਾਨ, ਗੁਰੂਆਂ ਦੀਆਂ ਫੋਟੋਆਂ, ਜਾਂ ਕੋਈ ਵੀ ਚੀਜ਼ ਆਪਾਂ ਲੈਣੀ ਹੈ ਤਾਂ ਇੱਥੋਂ ਸਾਰੀਆਂ ਚੀਜ਼ਾਂ ਮਿਲਦੀਆਂ। ਬਹੁਤ ਚੰਗਾ ਬਾਈ ਹੈ, ਪੰਜਾਬੀ ਬੰਦਾ। ਹਾਂ, ਜਿਹੜੀ ਵੀ ਸੰਗਤ ਆ ਰਹੀ ਹੈ ਸਾਡੀ ਅਰਦਾਸ ਇਹੀ ਆ ਕਿ ਸਭ ਦੀ ਯਾਤਰਾ ਸਫਲੀ ਹੋਵੇ। ਬੱਚੇ ਬਜ਼ੁਰਗ ਮਾਤਾਵਾਂ ਜਿਹੜੇ ਵੀ ਆ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਯਾਤਰਾ ਸਫਲੀ ਕਰਨ, ਹਰ ਯਾਤਰੀ ਦੀ ਜਿਹੜੀ ਵੀ ਮਨੋਕਾਮਨਾ ਉਹ ਪੂਰੀ ਕੀਤੀ। ਹਾਂ, ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ। ਬਾਈ ਕੀ ਹਾਲ ਹੈ? ਕੀ ਨਾਂ ਹੈ ਤੁਹਾਡਾ? ਠੀਕ, ਕਿੱਥੋਂ ਆਏ ਹੋ ਤੁਸੀਂ? ਅੰਮ੍ਰਿਤਸਰ ਤੋਂ ਆਏ ਜੀ। ਠੀਕ ਹੈ, ਹੇਮਕੁੰਡ ਸਾਹਿਬ ਜਾਣਾ ਹੈ? ਹੇਮਕੁੰਡ ਸਾਹਿਬ। ਪੈਦਲ ਯਾਤਰਾ? ਹਾਂਜੀ ਹਾਂਜੀ, ਪੈਦਲ। ਠੀਕ ਹੈ ਬਾਈ, ਬਹੁਤ ਠੀਕ ਬਾਈ। 15 ਮਈ ਦਾ ਚੱਲਿਆ ਬਾਈ ਅੰਮ੍ਰਿਤਸਰ ਤੋਂ, ਅਤੇ ਪੈਦਲ ਯਾਤਰਾ ਕਰਕੇ ਇੱਥੋਂ ਤੱਕ ਪਹੁੰਚੇ ਨੇ ਬਾਈ। ਅੱਗੇ ਵੀ ਸਾਰੇ ਰਸਤੇ ਇਹ ਪੈਦਲ ਜਾਣਗੇ, ਅਤੇ ਇਹਨਾਂ ਦਾ ਪੂਰਾ ਜੱਥਾ ਹੈਗਾ ਕਈ ਬੰਦਿਆਂ ਦਾ। ਅਤੇ ਬਾਈ ਚੱਲ ਇਕੱਲਾ ਇੱਧਰ ਹੋਇਆ ਬੈਠਾ ਸੀਗਾ, ਮੈਂ ਇਹਨੂੰ ਪੁੱਛਿਆ ਬਾਈ ਨੂੰ, ਅਤੇ ਬਾਈ ਨੇ ਸਾਰੀ ਗੱਲਬਾਤ ਦੱਸੀ, ਅਤੇ ਬਹੁਤ ਚੰਗਾ ਲੱਗਿਆ ਬਾਈ। ਸਤਿ ਸ਼੍ਰੀ ਅਕਾਲ। ਠੀਕ ਹੈ, ਇਹ ਹੈ ਜੀ ਗੁਰਦੁਆਰਾ ਗੋਬਿੰਦ ਘਾਟ ਦਾ। ਇੱਧਰੋਂ ਜਿੱਧਰ ਆਪਾਂ ਸਾਰੀਆਂ ਚੀਜ਼ਾਂ ਦੀ ਸ਼ੋਪਿੰਗ ਕਰਦੇ ਹਾਂ ਬਾਹਰਲਾ ਏਰੀਆ, ਅਤੇ ਸਾਨੂੰ ਲੋੜ ਪੈ ਗਈ ਬਰਸਾਤੀਆਂ ਦੀ। ਇੱਥੋਂ ਸਰਦਾਰ ਸਾਹਿਬ ਕੋਲੋਂ ਬਰਸਾਤੀਆਂ ਲੈਤੀਆਂ ਨੇ। ਇਹਨਾਂ ਦੀ ਸ਼ੋਪ ਹੈਗੀ ਹੈ ਬਿਲਕੁਲ ਐਂਡ 'ਤੇ ਜਾ ਕੇ, ਅਤੇ ਚਲੋ ਇਹਨਾਂ ਕੋਲ ਵੀ ਸਮਾਨ ਸਾਰਾ ਹੀ ਵਧੀਆ ਹੈ। ਇਹ ਜਦੋਂ ਆਪਾਂ ਕਿਤੇ ਵੀ ਯਾਤਰਾ 'ਤੇ ਆਉਂਦੇ ਹਾਂ ਤਾਂ ਆਪਾਂ ਨੂੰ ਵਧੀਆ ਸਮਾਨ ਮਿਲਣ ਦੀ ਘੱਟ ਹੀ ਸੰਭਾਵਨਾ ਹੁੰਦੀ ਹੈ। ਕੋਈ ਕੋਈ ਦੁਕਾਨ ਹੀ ਹੁੰਦੀ ਹੈ ਜਿਹੜੀ ਵਧੀਆ ਸਮਾਨ ਰੱਖਦੇ ਨੇ। ਸਿਮਰ ਮਨਾਈ ਕਾਲਕਾ ਕਾਲਕਾ ਸਿਮਰ ਮਨਾਈ।
ਸ਼ਿਕਾਰ ਸਾਰਿਆਂ ਨੂੰ ਤੇ ਸਾਡੀ ਤਿਆਰੀ ਹੋ ਗਈ ਹੈ ਤੇ ਹੈਲੀਕਾਪਟਰ ਸਾਡਾ ਦੇਖੋ ਜੀ ਖੜਾ ਗਾ ਤੇ ਬਾਕੀ ਅਸੀਂ ਸਾਰੇ ਰੈਡੀ ਆ ਹਾਂ ਵੀ ਸੋਣੀਆ ਰੈਡੀ ਆ ਹਾਂਜੀ ਜਮਾ ਰੈਡੀ ਆ ਜੀ ਜਮਾ ਰੈਡੀ ਅੱਛਾ ਇਹ ਸਾਡਾ ਡਰਾਈਵਰ ਵੀਰ ਜਿਹਨੇ ਇੱਥੇ ਤੱਕ ਸਾਨੂੰ ਪਹੁੰਚਾਇਆ ਤੇ ਇਹ ਢਿੱਲੋ ਸਾਹਿਬ ਹਜੇ ਵੀਡੀਓ ਦੇ ਵਿੱਚ ਬਿਜੀ ਨੇ ਹਾਂਜੀ ਰੈਡੀ ਹੋ ਜਮਾ ਓਕੇ ਤੇ ਹੈਲੀਕਾਪਟਰ ਚ ਕਹਿੰਦੇ ਹਾਂਜੀ ਹਾਂਜੀ ਹੈਲੀਕਾਪਟਰ ਦੇ ਵਿੱਚ ਹੁਣੀ ਹੁਣੀ ਤੇਲ ਪਾ ਕੇ ਹਟੇ ਨੇਗੇ ਤੇ ਚਲੋ ਜੀ ਬਸ ਅਸੀਂ ਵੇਟਿੰਗ ਦੇ ਵਿੱਚ ਆਂਗੇ ਹਾਂ ਬਾਈ ਅਸੀਂ ਨਾ ਇੱਥੇ ਖੜੇ ਸੀਗੇ ਗੋਬਿੰਦ ਘਾਟ ਤੇ ਬਾਈ ਮਿਲਿਆ ਉੱਥੇ ਸਾਨੂੰ ਡਰਾਈਵਰ ਤੇ ਹਾਂ ਗੱਡੀ ਚਲਾਉਂਦਾ ਹੈ ਬਾਈ ਸਵਾਰੀ ਲੈ ਕੇ ਆਇਆ ਇੱਥੋਂ ਤੱਕ ਤੇ ਪੰਜਾਬੀਆਂ ਨੂੰ ਬਹੁਤ ਪਿਆਰ ਕਰਦਾ ਬਹੁਤ ਚੰਗਾ ਲੱਗਿਆ ਇਹਨੇ ਬਹੁਤ ਗੱਲਾਂ ਬੋਲੀਆਂ ਸਾਨੂੰ ਹਾਂ ਬਾਈ ਕੀ ਨਾਂ ਹੈ ਤੁਹਾਡਾ ਸਰ ਮੇਰਾ ਨਾਮ ਹੈ ਸਾਹਿਦ ਮੈਂ ਯੂਪੀ ਸਹਾਰਨਪੁਰ ਤੋਂ ਹੂੰ ਹਾਂ ਔਰ ਪੂਰੇ ਭਾਰਤ ਘੁੰਮਾ ਮੇਰੇ ਪੇ 30 ਸਾਲ ਕਾ ਰਿਕਾਰਡ ਮੇਰੀ ਜੇਬ ਮੈਂ ਹੈ ਔਰ ਅਗਰ ਜੇ ਮੇਰੇ ਸੇ ਕੋਈ ਪੁੱਛਤਾ ਹੈ ਤੋ ਪੰਜਾਬ ਨੰਬਰ 1 ਮੇਰੇ ਯਹਾਂ ਬਸਾਏ ਪੰਜਾਬ ਮੇਰਾ ਕਭੀ ਪੁੱਛ ਲੋ ਅੰਮ੍ਰਿਤਸਰ ਗੁਰਦੁਆਰੇ ਗਿਆ ਹੂੰ ਲੁਧਿਆਣਾ ਪੂਰਾ ਪੰਜਾਬ ਘੁੰਮਾ ਹੈ ਮੈਨੇ ਉਹ ਸਭ ਸੇ ਨੰਬਰ 1 ਪੂਰਾ ਇੰਡੀਆ ਘੁੰਮ ਕੇ ਪੰਜਾਬ ਪਸੰਦ ਹੈ ਬਹੁਤ ਪਸੰਦ ਹੈ ਮੇਰੇ ਘਰ ਵਾਲੋ ਕੋ ਵੀ ਮੁਝ ਕੋ ਵੀ ਠੀਕ ਹੈ ਭਾਈ ਮੇਰੀ ਮੈਂ ਸੱਚ ਬੋਲ ਰਹਾ ਹੂੰ ਮੇਰਾ ਨੰਬਰ ਹੈ 92-19-77-23-10 ਕਦੇ ਵੀ ਮੇਰੇ ਸੇ ਕੋਈ ਮਿਲ ਸਕਤਾ ਹੈ ਮੈਂ ਪੰਜਾਬ ਨੰਬਰ 1 ਬਹੁਤ ਚੰਗਾ ਬੰਦਾ ਬਾਈ ਇੰਨੀ ਇੱਜ਼ਤ ਕਰਦਾ ਪੰਜਾਬੀ ਬੰਦਿਆਂ ਦੀ ਦਿਲ ਖੁਸ਼ ਕਰਦਾ ਇਹਨੇ ਗੱਲਾਂ ਕਹਿ ਕੇ ਮੇਰੀਆਂ ਗੱਲਾਂ ਹੋਈਆਂ ਇਹਦੇ ਨਾਲ ਕਹਿੰਦਾ ਮੈਂ ਦਿਲੋਂ ਪਿਆਰ ਕਰਦਾ ਪੰਜਾਬੀਆਂ ਨੂੰ ਬਹੁਤ ਸੇਵਾ ਕਰਦੇ ਨੇ ਕਹਿੰਦਾ ਅਸੀਂ ਕਈ ਵਾਰੀ ਸਵਾਰੀ ਲੈ ਕੇ ਪੰਜਾਬ ਵਗ ਜਾਂਦੇ ਹਾਂ ਤਾਂ ਬਹੁਤ ਪਿਆਰ ਕਰਦੇ ਨੇ ਦਿਲੋਂ ਖੁਸ਼ੀ ਹੋਈ ਬਾਈ ਪੰਜਾਬੀਆਂ ਲਈ ਇੰਨਾ ਆਪਦੇ ਮਨ ਦੇ ਵਿੱਚ ਮਾਣ ਸਤਿਕਾਰ ਰੱਖਦਾ ਥੈਂਕ ਯੂ ਬਾਈ ਥੈਂਕ ਯੂ ਹਾਂਜੀ ਹੁਣ ਅਸੀਂ ਆ ਗਏ ਹਾਂ ਹੈਲੀਪੈਡ 'ਤੇ ਅਤੇ ਆਪਦੇ ਹੈਲੀਕਾਪਟਰ ਦੀ ਸਾਰੇ ਵੇਟ 'ਚ ਨੇ ਵਾਲਾ ਵੱਡਾ ਚਾਅ ਚੜਿਆ ਪਿਆ ਇਹਨਾਂ ਨੂੰ ਵੀ ਜਹਾਜ਼ 'ਤੇ ਚੜਾਂਗੇ ਕੋਈ ਗੱਲ ਨਹੀਂ ਕੋਈ ਨਹੀਂ ਇਕੱਠੇ ਜਾਣਗੇ ਹਾਂ ਕਾਕਾ ਸਿੰਘ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈਲੀਕਾਪਟਰ ਦਾ ਨਾ ਬਾਈ ਵਿੱਚ ਚੜ੍ਹਨ ਦਾ ਗੱਲ ਕੁਛ ਹੋਰ ਹੁੰਦੀ ਹੈ ਨਾ ਹੈਲੀਕਾਪਟਰ ਤੇ ਜਾ ਰਹੇ ਹਾਂ ਤੇ ਢਿੱਲੋ ਸਾਹਿਬ ਨੂੰ ਉਹਨਾਂ ਨੇ ਵੇਟ ਕਰਕੇ ਪਹਿਲਾਂ ਭੇਜਿਆ ਤੇ ਸਾਨੂੰ 6 ਜਾਣੇ ਭੇਜਦੇ ਹੈਗੇ ਤੇ ਅਸੀਂ ਬਾਅਦ ਦੇ ਵਿੱਚ ਜਾਵਾਂਗੇ ਸਾਰੀ ਟੀਮ ਤੇ ਬਾਕੀ ਚਲੋ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜਾ ਰਹੇ ਆ ਢਿੱਲੋ ਸਾਹਿਬ 3 ਮਿੰਟਾਂ ਦੇ ਵਿੱਚ ਆ ਜਾਣਾ ਬਾਈ ਉੱਥੇ ਜਾ ਕੇ ਹੋਟਲ ਜਾਣਾ ਹਾਂ